ਮੈਂ ਇਹਨੂੰ ਕੋਈ ਇੱਕ ਰਿਕੁਐਸਟ ਕੀ ਹੈ ਕਿ ਹਰੀ ਸਿੰਘ ਨਰਵੇ ਕਾ ਜੀਵਨ ਪੜ੍ਹ ਕੇ, ਕਿਉਂਕਿ ਅਫਗਾਨਿਸਤਾਨ ਕੋ ਏਕ ਹੀ ਆਦਮੀ ਨੇ ਜੀਤਾ ਹੈ, ਹਰਾਇਆ ਹੈ, ਰਾਜ ਕੀਆ, ਉਸ ਪਰ ਵੀ ਫਿਲਮ ਬਣਾਉਣ, ਇਹਨੂੰ ਕੋਈ ਹਮ ਸਟੋਰੀ ਦੇ ਦੇਣੀ। ਮਨਿੰਦਰ ਜੀ ਦੇਖਿਆ, ਮਨਿੰਦਰ ਸਰ, ਮਨਿੰਦਰ ਜੀ ਅੰਦਰ ਸਰ, ਅੰਦਰ ਮੁਝੇ ਬੜੀ ਖੁਸ਼ੀ ਹੈ ਕਿ ਮੈਂ ਮੁਝੇ ਇਹ ਮੌਕਾ ਮਿਲਾ ਆਨੇ ਕਾ, ਯੇ ਮੇਰਾ ਤੀਸਰੀ ਵਿਜ਼ਿਟ ਹੈ, ਮੇਰੀ ਤੀਸਰੀ ਵਿਜ਼ਿਟ ਹੈ ਗੋਲਡਨ ਟੈਂਪਲ, ਔਰ ਜਬ ਵੀ ਮੈਂ ਆਤਾ ਹੂੰ ਤੋ ਮੁਝੇ ਇਤਨਾ ਦਿਲ ਮੇ ਸਕੂਨ ਮਿਲਤਾ ਹੈ, ਇਤਨਾ ਅੱਛਾ ਲਗਤਾ ਹੈ, ਤੋ ਮੈਂ ਬੜਾ ਖੁਸ਼ ਹੂੰ ਕਿ ਮੈਂ ਆਜ ਆਇਆ ਹੂੰ ਸੈਂਟਰ ਕੋ ਦੁਬਾਰਾ ਥੋੜਾ ਵਕਤ ਬਿਤਾਨੇ, ਥੋੜੀ ਸੇਵਾ ਕਰਨੇ। ਪਹਿਲੀ ਦਫਾ ਸਾਡੇ ਆਫਿਸ ਮੈਂ ਵੀ ਆਏ ਹਾਂ ਸਰ, ਚੰਗਾ ਜੋ ਫਿਲਮ ਮਿਲਣੀ ਕਿਆ ਹੈ ਉਸਕੀ ਕੀ ਰਾਤ? ਉਹ ਐਕਚੁਅਲੀ ਫਿਲਮ ਕੇ ਬਾਰੇ ਮੈਂ ਆਜ ਕਿਆ ਬਾਤ ਕਰਨਾ, ਲੇਕਿਨ ਆਪ ਕੋਸ਼ਿਸ਼ ਕਰ ਰਹੇ ਕਿ ਹਮ ਅੱਛੀ ਫਿਲਮ ਬਣਾਏ, ਔਰ ਆਪ ਲੋਕ ਦੇਖੇ ਤੋ ਪਸੰਦ ਆਏ, ਹਮਾਰੀ ਇਹ ਕੋਸ਼ਿਸ਼ ਹੈ। ਸੋ ਸਿੱਖ ਕਿਰਦਾਰ ਕੈਸਾ? ਬੜਾ ਅੱਛਾ ਲੱਗ ਰਿਹਾ ਮੁਝੇ ਸਿੱਖ ਕਿਰਦਾਰ ਜਬ ਮੈਂ ਨਿਭਾ ਰਹਾ ਹੂੰ, ਔਰ ਇਹ ਦਰਅਸਲ ਅਮੇਰੀਕਨ ਫਿਲਮ ਥੀ ਫੋਰੈਸਟ ਗੰਪ, ਉਸਕਾ ਅਡੈਪਟੇਸ਼ਨ ਹੈ, ਤੋ ਹਮ ਪੂਰੀ ਕੋਸ਼ਿਸ਼ ਕਰ ਰਹੇ ਕਿ ਹਮ ਇੱਕ ਬਹੁਤ ਹੀ ਅੱਛੀ ਫਿਲਮ ਬਣਾਏ, ਜੋ ਕਿਰਦਾਰ ਹੈ ਉਹ ਬਹੁਤ ਹੀ ਨੇਕ ਔਰ ਸਾਫ਼ ਦਿਲ ਕਿਰਦਾਰ ਹੈ, ਜਿਸਕੇ ਮਨ ਮੇਂ ਕਭੀ ਨੈਗੇਟਿਵ ਥਾਟ ਆਤਾ ਹੀ ਨਹੀਂ, ਬਹੁਤ ਹੀ ਖੂਬਸੂਰਤ ਕਿਰਦਾਰ ਹੈ, ਸਿੰਘ ਜੀ ਨੇ ਸੁਣਾ ਵੀ ਹੈ। ਥੈਂਕ ਯੂ, ਥੈਂਕ ਯੂ, ਥੈਂਕ ਯੂ।